ਕਿ ਸਭ ਤੋਂ ਪਹਿਲਾਂ ਸਾਰੇ ਆਏ ਹੋਏ ਮਹਿਮਾਨਾਂ ਨੂੰ ਗੱਜ ਕੇ ਫਤਿਹ ਬੁਲਾਵਾ। ਫਿਰ ਬਜ਼ੁਰਗ ਨੇ ਜਿੰਨੇ ਬੈਠੇ ਸਭ ਦੇ ਪੈਰੀ ਹੱਥ ਮੈਂ ਲਾਵਾਂ। ਸੋ ਧੀਆਂ ਭੈਣਾਂ ਸਾਂਝੀਆਂ ਸਭ ਦੀਆਂ ਇਹ ਗੱਲ ਨਾ ਕਦੇ ਭੁਲਾਵਾਂ। ਜੋ ਦਿੱਤਾ ਮੇਰੇ ਸਤਿਗੁਰੂ ਦਿੱਤਾ ਉਸ ਦਾਤੇ ਦਾ ਸ਼ੁਕਰ ਮਨਾਵਾਂ, ਉਸ ਵਾਹਿਗੁਰੂ ਦਾ ਸ਼ੁਕਰ ਮਨਾਵਾਂ। ਲਓ ਜੀ ਸਾਡੀ ਟੀਮ 7 ਸਟਾਰ ਮਲਵਈ ਕੀਤਾ ਫਰੀਦਕੋਟ ਤੋਂ ਆਏ ਇੱਥੇ ਸਾਰੇ ਮਹਿਮਾਨਾਂ ਨੂੰ ਜੀਆਂ ਆਖਦੇ ਆ ਜੀ। ਸੋ ਕਿਸੇ ਸ਼ਹਿਰ ਨੇ ਬਹੁਤ ਖੂਬਸੂਰਤ ਲਿਖਿਆ ਜੀ, ਕਹਿੰਦੇ ਸਾਂਭਲੋ ਪੰਜਾਬੀਓ ਜੇ ਸਾਂਭ ਸਕਦੇ, ਸਾਡਾ ਵਿਰਸਾ ਵਿਸਰਦਾ ਜਾਵੇ, ਸੋ ਉਸ ਵਿਰਸੇ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਸੋ ਮਾਣ ਹੈ ਤੁਹਾਨੂੰ ਜ਼ਰੂਰ ਸਿਰ ਦਏਗਾ। ਹੋ ਚੱਕ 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 ਕੇ ਤੋੜਾ ਵੀ ਤੋੜਾ ਤੋੜਾ ਓਏ ਸਾਡਾ
ਟੁੱਟ ਜੇ ਭਾਈ ਮੁਰਨੀ ਵੇਲ ਤੇ ਉਹ ਮੁਰਨੀ ਵੇਲ ਤੇ ਚੜਦਾ ਨਾ ਪਰਮੇਸ਼ਰ ਦਾ ਲੈ ਕੇ ਕਿਤੇ ਵਿੱਚ ਵੜਦਾ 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 ਨਾ ਪਰਮੇਸ਼ਰ ਦਾ ਮਾਰਦੇ ਜਾਣਦੇ ਹੋ ਨਾ ਪਰਮੇਸ਼ਰ ਦਾ ਬਈ ਧਿਆਉਂਦੀ ਦੁਨੀਆ ਸਾਰੀ ਪਾਪਾਂ ਵਾਲੇ ਖੇਤ ਬੀਜਦੇ ਬੀਜ ਨਾਮ ਦੀ ਕਿਆਰੀ ਮੰਦੀਆਂ ਕਦੇ ਨਾ ਪਾਈਏ ਬੋਲੀਆਂ ਸਦੇ ਸੁਣੋ ਨਾਲ ਓਏ ਸਦੇ ਸੁਣੋ ਨਾਲ ਨਾਰੀ ਧੀ ਪੁੱਤ ਨੂੰ ਨਾ ਕੱਢੀਏ ਗਾਲ ਜਦ ਹੋ ਜੇ ਚਿੱਟੀ ਓਏ ਹੋ ਜੇ ਚਿੱਟੀ ਦਾੜੀ ਵਿੱਚ ਕਿਤੇ ਦੇ ਪਾਵੇ ਪਾਲ ਬੋਲੀਆਂ ਸਮਝੋ ਆਪ ਓਏ ਸਮਝੋ ਆਪ ਲਖਾਰੀ ਡੁੱਬਦੇ ਵਰਸੇ ਦੀ ਰੱਖੀ ਸਾਮ ਸਰਦਾਰੀ ਡੁੱਬਦੇ ਵਰਸੇ ਦੀ ਰੱਖੀ ਸਾਮ ਸਰਦਾਰੀ ਡੁੱਬਦੇ ਵਰਸੇ ਦੀ ਰੱਖੀ ਸਾਮ ਸਰਦਾਰੀ ਡੁੱਬਦੇ ਵਿਰਸੇ ਦੀ ਖਚ ਕੇ ਚੰਗਾ ਲੱਗਿਆ ਵੇ ਤਾੜੀ ਜ਼ਰੂਰ ਮਾਰ ਦਿਓ ਜੀ ਥੈਂਕ ਯੂ ਸ਼ੁਕਰੀਆ ਜੀ।